नमस्कार। लाइट ऑफ नेशन की टीम अज इतने पहुंची है जी डेरा रोड से, जिथे अज सवेरे प्रशासन वालों जबरन रेहड़ियां बंद कराईया गई। तुसी देख सकते हो कि सारिया रेहड़ियां बंद पईया हुई ने, और रेहड़ी वाले मालिका का यह कहना है कि जे अगर इस तरह की कोई गल सी रेहड़ियां बंद करानियां सी ते कुछ दिन पहले सानू दसना चाहिदा सीगा। एक तो पिछले दो महीने तो कोरोना वायरस की मार करके रेहड़ियां बंद पईया ने, कारोबार टोटल बंद पे ने। दो महीने बाद अगर अज इस टाइम रेहड़ियां लगिया ने तो उन्होंने मार्केट के विचों ब्याजी पैसा चक के उधारे पैसे लैके रेहड़ियां लगाइया। रेहड़ियां लगाने तो बाद प्रशासन वालों उन्होंने नाल धक्का करके जबरन रेहड़ियां बंद करवा दित्तियां गईयां ने, और सौदा रेहड़ियां के उपर खराब हो रहा। तुसीं देख सकते हो कि गर्मी के सारिया रेहड़ियां बंद ने, जिदे विच सारा सौदा खराब हो रहा है। और रेहड़ियां वाले प्रशासन तो मंग करते हैं कि कम से कम कुछ दिन तो सानू रेहड़ियां लगा दित्तियां जान, जिदे नाल इह सौदा जिहड़ा है वेचिया जावे। जे फिर भी प्रशासन साडी मंग नहीं मानता, सानू रेहड़ियां लगान नहीं दिंदे, ते अज कुछ रेहड़ियां वालों एस डी एम दफ्तर के बाहर जिहड़ा धरना लगाया होया है, कल परिवार समेत जाके उत्थे उह धरना लगाएंगे, क्योंकि नौबत आ चुकी है कि परिवार के समेत देखो घर का खर्चा चलाना जिथे औखा होया पिया उत्थे प्रशासन वालों इहोजा धक्का कीता जा रहा है। जे अगर रेहड़ियां नहीं लगन दिते, जे अगर घर के विच बच्चे भुखे मरदे उहदे नालों चंगा एस डी एम दफ्तर के बाहर भुखे रह के असी उत्थे धरना देंगे, तो असी प्रशासन तो मंग करांगे कि साडियां रेहड़ियां लगा दित्तियां जाण, क्योंकि एक पासे पूरे शहर के रेहड़ियां लगदियां पईयां ने, उन्हां दे नाल ही ये धक्का क्यों कि एक डेरा रोड वाली रेहड़ियां बंद करवा के उन्हां दे नाल गलत काम किए जा रहे हैं। बंद कर दित्तियां गईयां ने, एक लॉकडाउन करके काफी समय तो कोई रोजगार नहीं रहा। अगर जो हुण रोजगार मिलना शुरू हो गया है तो प्रशासन वालों रेहड़ियां वालियां नाल जिहड़ा धक्का किया जा रहा है, जिस दे नाल अगर जो 100 रेहड़ी लग रही है उन्हां दी फैमिली कम से कम 500 बंदा उहदे नाल खांदा है। लेकिन जदों रेहड़ियां ही बंद हो गई, रोजगार उन्हां दा बंद हो गया, उन्हां दा कहना यही है जे घर जाके न्याणियां दे भुखे देख के उन्हां दे सामने जाके बहना तो अच्छा है कि आपां एस डी एम साहब दे दफ्तर दे बाहर बैठ के इस चीज़ का रोस करिए। उदों तक रोस चलता रहेगा। उन्हां दा कहना है कि जदों तक प्रशासन वालों उन्हां नूं रेहड़ियां लगाउण दी इजाजत नहीं दे दित्ती जाती, और उन्हां दा कहना यह भी है जे अगर डेरा रोड ते रेहड़ियां नहीं लगन दित्तियां जाणगियां तो सारे शहर दियां रेहड़ियां कोई इहो जी जगह मुहैया कराई जाए जिथे पूरे शहर दियां रेहड़ियां इकट्ठियां लग सक। ਕੀ ਨਾਮ ਹੈ ਜੀ ਆਪਣਾ? ਨਵੀਨ ਕੁਮਾਰ। ਕਿਸ ਮੁੱਦੇ ਨੂੰ ਲੈ ਕੇ ਭਾਜੀ ਇੱਥੇ ਇਕੱਠੇ ਹੋਏ ਹਾਂ? ਅਸੀਂ ਇਕੱਠੇ ਹੋਏ ਜੀ, ਸਾਡੇ ਪੁਲਿਸ ਵਾਲੇ ਰੇਹੜੀਆਂ ਲਾਦੇ ਡੇਰਾ ਰੋਡ ਦੇ, ਤਾਂ ਸਾਨੂੰ ਉਹ ਚੁਕਾ ਦਿੱਤੀਆਂ ਗਈਆਂ ਨੇ ਰੇਹੜੀਆਂ ਤੁਹਾਡੀਆਂ। ਕੀ ਕਿਹਾ ਗਿਆ, ਕਿਹਨਾਂ ਨੇ ਚੁਕਾਈਆਂ ਰੇਹੜੀਆਂ? ਇਹ ਚੌਂਕੀ ਚਾਰ ਜਣੇ ਚੁਕਾਈਆਂ ਨੇ, ਤੇ ਸਾਨੂੰ ਕਹਿ ਰਹੇ ਨੇ ਕਿ ਮਗਰੋਂ ਕਮਾਏ ਨੇ, ਰੇਹੜੀਆਂ ਨਹੀਂ ਲੱਗ ਸਕਦੀਆਂ ਤੁਹਾਡੀਆਂ। ਬਾਕੀ ਸਾਰੇ ਥਾਵਾਂ 'ਤੇ ਰੇਹੜੀਆਂ ਲੱਗੀਆਂ ਹੋਈਆਂ ਨੇ, ਸਾਡੀਆਂ ਇਕੱਲੇ ਡੇਰਾ ਰੋਡ 'ਤੇ ਰੇਹੜੀਆਂ ਚੁਕਾਈਆਂ ਹੋਈਆਂ ਨੇ। ਅਸੀਂ ਇਸ ਮੁੱਦਲੇ ਇਕੱਠੇ ਹੋਏ ਹਾਂ। ਕੀ ਮੰਗ ਹੈ ਆਪਣੀ ਪ੍ਰਸ਼ਾਸਨ ਅੱਗੇ? ਸਾਡੀ ਇਹੀ ਮੰਗ ਹੈ ਸਾਡੀ ਰੇਹੜੀਆਂ ਫਿਰ ਤੋਂ ਦੁਬਾਰਾ ਲੱਗਣ, ਜਿਸ ਤਰ੍ਹਾਂ ਅੱਗੇ ਲੱਗਦੀਆਂ ਹਨ। ਕੋਈ ਰੇਹੜੀਆਂ ਸ਼ੁਰੂ ਤੋਂ ਲੱਗਦੀਆਂ ਨੇ, 10-15 ਸਾਲ ਤੋਂ ਇੱਦਾਂ ਪੁਲ ਥੱਲੇ ਜੋ ਦਾ ਪੁਲ ਬਣਿਆ। ਰੇਹੜੀਆਂ ਪਿਆਰ ਨਾਲ ਚੁਕਵਾਈਆਂ ਜਾਂ ਧੱਕੇ ਨਾਲ? ਧੱਕੇ ਨਾਲ ਜੀ। ਧੱਕੇ ਨਾਲ ਇੱਕ ਤਾਂ ਕੱਲ੍ਹ ਸਾਡੇ ਪਰਚਾ ਕਰਾਇਆ ਗਿਆ। ਕਿੰਨਾ ਦੇ ਪਰਚਾ ਹੋਇਆ ਜੀ? ਬੰਦੇ ਦੇ ਜੀ। ਇਹਨਾਂ ਦਾ ਪਰਚਾ? ਕੀ ਨਾਮ ਹੈ ਜੀ ਆਪਣਾ? ਕਪਿਲ ਭਾਜੀ। ਕਿੱਥੋਂ ਦੇ ਰਹਿਣ ਵਾਲੇ? ਬਟਾਲੇ ਦੇ। ਆਪਣੇ ਦੇ ਕਿਸ ਚੀਜ਼ ਦਾ ਪਰਚਾ ਹੈ ਜੀ? ਰੇਹੜੀ ਲਾਈ ਦੀ ਸੀ, ਆ ਕੇ ਉਹਨਾਂ ਨੇ ਪਰਚਾ ਕੱਟਦੇ ਜੀ, ਥਾਣੇ ਲੈ ਜਾਓ, ਨਹੀਂ ਜਾਂਦਾ ਤਾਂ ਇਹਨੂੰ ਜ਼ਬਰਦਸਤੀ ਲੈ ਕੇ ਜਾਓ, ਮਾਰ ਕੇ ਲੈ ਕੇ ਜਾਓ।
ਇਹਨੂੰ ਥਾਣੇ ਲੈ ਆ ਗਿਆ ਪਰਚਾ ਕੱਟ ਦਿਓ ਜੀ। ਕਿੰਨੇ ਵਜੇ ਦਾ ਟਾਈਮ ਸੀ? 3 ਵਜੇ ਦਾ ਟਾਈਮ ਸੀ। ਰੇੜੀ ਕਿੱਥੇ ਲਗਾਈ ਸੀ? ਡੇਰਾ ਰੋਡ ਪੁਲ ਥੱਲੇ ਜੀ। ਕਿੰਨੀਆਂ ਰੇੜੀਆਂ ਲੱਗਦੀਆਂ ਨੇ ਉੱਥੇ? ਮੀਟਿੰਗ ਕੱਠੀ ਹੋਈ ਸਾਡੀ ਆਪਣੀ ਰੇੜੀ ਯੂਨੀਅਨ ਕੱਠੀ ਹੋਈ ਅਜੇ ਅੱਗੇ ਜਾਵਾਂਗੇ ਅਸੀਂ ਸੇਖੜੀ ਸਾਹਿਬ ਕੋਲ ਜਾਵਾਂਗੇ ਉਹਨਾਂ ਕੋਲ ਮੰਗ ਕਰਾਂਗੇ। ਡੀ ਸੀ ਸਾਹਿਬ ਕੋਲ ਗਏ ਹਾਂ ਸੀ ਐੱਮ ਸਾਹਿਬ ਦੇ ਇੱਥੇ ਆਇਆ ਨਹੀਂ ਜੇ। ਜਿਹੜੀਆਂ ਰੇੜੀਆਂ ਬੰਦ ਕੀਤੀਆਂ ਹੋਈਆਂ ਨੇ ਕੀ ਮਸਲਾ ਹੋਇਆ ਜੀ? ਕੀ ਨਾਮ ਹੈ ਜੀ ਤੁਹਾਡਾ? ਗਰੀਬ ਆਦਮੀ ਰੇੜੀ ਲਾਉਂਦੇ ਹਾਂ, ਸਾਨੂੰ ਰੇੜੀ ਲਾਉਣ ਲੈਂਦੇ ਕਦੀ ਕਿਤੇ ਜਾਓ ਕਦੇ ਕਿਤੇ ਜਾਓ ਕਦੇ ਕਹਿੰਦੇ ਲਾਓ ਕੁਝ ਨਾਲ ਇਹ ਗਰੀਬ ਆਦਮੀ ਖਾਈਏ ਕਿਤੋਂ ਨਾਲ ਕੰਮ ਨਾ ਪੈਂਦਾ। ਅੱਗੇ 50-60 ਦਿਨ ਘਰ ਬੈਠੇ ਆ ਜੀ ਘਰ ਸਾਹਮਣੇ ਅਤੇ ਨਾ ਕੋਈ ਕੰਮ ਕਾਰ ਸਾਡਾ ਇਹੋ ਜਿਹਾ ਇੱਕ ਸਾਧਨ ਹੈਗਾ ਅਤੇ ਇਹੋ ਜਿਹੀ ਕਮਾਉਂਦੇ ਅਤੇ ਉਹੀ ਖਾਂਦੇ। ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹਾਂ ਆਪਾਂ? ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹਾਂ? ਕੀ ਮਸਲਾ ਹੋਇਆ ਜੀ? ਕੀ ਮਸਲਾ ਹੈ ਜੀ? ਸਾਰੇ ਪਰਿਵਾਰ ਦੇ ਨਾਲ ਰੇੜੀ ਵਾਲੇ ਇਕੱਠੇ ਹੋ ਕੇ ਉੱਥੇ ਧਰਨਾ ਲਾਵਾਂਗੇ। ਸਾਨੂੰ ਰੇੜੀ ਵਾਲੇ ਪਰਮਿਸ਼ਨ ਦਿਓ, ਉੱਥੇ ਦੁਕਾਨਾਂ ਵਾਲਿਆਂ ਤੋਂ ਵੀ ਪਰਮਿਸ਼ਨ ਦਿੱਤੀ ਰੇੜੀ ਵਾਲੇ ਨੂੰ ਦਿਓ ਜੇ ਅਗਰ ਪਰਮਿਸ਼ਨ ਨਹੀਂ ਮਿਲਦੀ। ਜਿਹੜਾ ਤੁਹਾਡੀ ਰੇੜੀਆਂ 'ਤੇ ਸਮਾਨ ਪਿਆ ਹੋਇਆ, ਸਬਜ਼ੀਆਂ ਕੱਚੀਆਂ ਨੇ ਜਿਹੜੀਆਂ ਖਰਾਬ ਹੋਣ ਵਾਲੀਆਂ, ਉਹਦਾ ਕੀ ਕਰੋਗੇ ਤੁਸੀਂ? ਧੀਰਜ ਵਰਮਾ, ਰਾਈਟ ਸਾਈਡ ਐਂਟੀ ਕ੍ਰਾਈਮ ਐਸੋਸੀਏਸ਼ਨ ਦਾ ਚੇਅਰਮੈਨ ਆ। ਮੈਨੂੰ ਸਵੇਰੇ ਕੋਲ ਆਈ ਹੈ ਕਿ ਇਸ ਤਰ੍ਹਾਂ ਡਿਆ ਰੋਡ 'ਤੇ ਰੇੜੀਆਂ ਨਹੀਂ ਲੱਗ ਰਹੀਆਂ, ਬਾਕੀ ਸਾਰੀ ਥਾਵਾਂ 'ਤੇ ਰੇੜੀਆਂ ਲੱਗ ਰਹੀਆਂ ਸੀ। ਅਤੇ ਮੈਂ ਮੌਕੇ 'ਤੇ ਪਹੁੰਚਿਆ ਅਤੇ ਇੱਕ ਅਸੀਂ ਐਪਲੀਕੇਸ਼ਨ ਤਿਆਰ ਕਰਵਾਈ ਹੈ, ਜਿਹਦੇ ਵਿੱਚ ਅਸੀਂ SDM ਸਾਹਿਬ ਦੇ ਜੋ ਰੂਲ ਐਂਡ ਰੈਗੂਲੇਸ਼ਨ ਹੋਣਗੇ, ਜੋ ਕਰਫਿਊ ਦਾ ਜੋ ਵੀ ਟਾਈਮ ਹੋਏਗਾ, ਪੀਰੀਅਡ ਹੋਏਗਾ, ਉਸ ਨਾਲ ਰੇੜੀ ਲੱਗਣਗੀਆਂ। ਨਾਲ ਰੇੜੀ ਵਾਲਿਆਂ ਨੇ ਸਾਰੇ ਕਮਿਟਮੈਂਟ ਕੀਤੀ ਹੈ ਕਿ ਕੋਈ ਵੀ ਰੇੜੀ ਸੜਕ 'ਤੇ ਨਹੀਂ ਲੱਗੇਗੀ। ਜਿਹੜੀ ਵੀ ਸੜਕ 'ਤੇ ਰੇੜੀ ਲੱਗੇਗੀ ਉਹ 7 ਦਿਨ ਵਾਸਤੇ ਬੈਨ ਕੀਤੀ ਜਾਏਗੀ, ਇਹ ਆਸ਼ਵਾਸਨ ਦਿੱਤਾ ਸਾਰੀ ਰੇੜੀ ਪ੍ਰਧਾਨ ਨੇ। ਠੀਕ ਹੈ ਜੀ? ਅਤੇ ਅਸੀਂ SDM ਸਾਹਿਬ ਨੂੰ ਕੋਲ ਕੀਤੀ, SDM ਸਾਹਿਬ ਨੂੰ ਇਹ ਵੀ ਕਿਹਾ ਹੋਇਆ ਕਿ ਜਿਹੜਾ 100 ਰੇੜੀਆਂ ਲੱਗ ਰਹੀਆਂ ਨੇ, 500 ਜੀਅ ਰੋਟੀ ਖਾ ਰਿਹਾ ਇਸ ਟਾਈਮ। ਅੱਗੇ ਕਰਫਿਊ ਦੀ ਮਾਰ ਬੜੀ ਤਗੜੀ ਪਈ ਹੈ, ਲੋਕਾਂ ਕੋਲ ਜਿਹੜੇ ਰਾਸ ਖਾਧੀ ਗਈ ਹੈ, ਜੇ ਹੁਣ ਵੀ ਨਾ ਰੇੜੀ ਲੱਗੀ ਗਈ ਤਾਂ ਇਹ ਕਿੱਥੇ ਜਾਣਗੇ? ਅਤੇ ਅਸੀਂ ਪ੍ਰਸ਼ਾਸਨ ਦੇ ਅੱਗੇ, SDM ਸਾਹਿਬ ਦੇ ਅੱਗੇ ਇਹ ਹੀ ਅਪੀਲ ਕਰਦੇ ਹਾਂ ਕਿ ਰੇੜੀ ਲੱਗਣ ਦੀ ਪਰਮਿਸ਼ਨ ਦਿੱਤੀ ਜਾਏ ਇਹਨਾਂ ਨੂੰ, ਬਾਕੀ ਸਾਰੀ ਥਾਵਾਂ 'ਤੇ ਲੱਗੀ ਆ। ਜੇ ਇੱਥੇ ਰੇੜੀ ਲੱਗਣ ਦੇਣੀ ਫਿਰ ਬਟਾਲੇ 'ਚ ਕਿਤੇ ਨਾ ਲੱਗਣ ਦਿਓ। ਇੱਥੋਂ ਦਾ ਵੰਡ ਕਿਉਂ ਕੀਤੀ ਜਾ ਰਹੀ ਹੈ? ਇਹ SDM ਸਾਹਿਬ ਨੂੰ ਜਵਾਬ ਦੇਣਾ ਚਾਹੀਦਾ ਇਸ ਚੀਜ਼ ਦਾ। ਅਤੇ ਜਿੰਨੀ ਤੱਕ ਰੇੜੀ ਨਹੀਂ ਲੱਗੇਗੀ ਅਸੀਂ ਇੱਥੇ ਬੈਠੇ ਹਾਂ। ਰੇੜੀਆਂ ਹਟਾਈਆਂ ਗਈਆਂ ਕੀ ਕਾਰਨ? DC ਸਾਹਿਬ ਦੇ ਹੁਕਮਾਂ ਦੇ ਅਨੁਸਾਰ ਜਿਹੜੀਆਂ ਰੇੜੀਆਂ ਲੱਗੀਆਂ ਉਹ ਫਿਰ ਤੋਰ ਕੇ ਵੇਚਣਗੀਆਂ, ਕੋਈ ਵੀ ਕਿਤੇ ਖਲੋ ਕੇ ਜਾਂ ਭੀੜ ਨਹੀਂ ਕਰੇਗਾ। ਇਹਨਾਂ ਨੂੰ ਇੱਕ ਹਫ਼ਤੇ ਤੋਂ ਨੋਟਿਸ ਦਿੱਤਾ ਜਾ ਰਿਹਾ ਵਾ, ਦੱਸਿਆ ਜਾ ਰਿਹਾ ਕਿ ਵਾਰ ਵਾਰ ਕਿ ਤੁਸੀਂ ਇੱਥੇ ਖਲੋ ਕੇ ਨਾ ਵੇਚੋ। ਜਿਨ੍ਹਾਂ ਨੇ ਪੱਕੀ ਤੌਰ 'ਤੇ ਇੱਥੇ ਲਾ ਕੇ ਰੱਖੀਆਂ ਹੋਈਆਂ, ਅੱਜ ਉਹਨਾਂ ਨੂੰ ਥੋੜ੍ਹੇ ਸਟ੍ਰਿਕਟਲੀ ਕਿਹਾ ਗਿਆ ਕਿ ਇੱਥੋਂ ਰੇੜੀਆਂ ਆਪਣੀ ਜਿਹੜੇ ਰਿਹਾਇਸ਼ੀ ਏਰੀਆ ਉੱਥੇ ਵੜ ਕੇ ਵੇਚ ਲਓ, ਸਮਾਨ ਵੇਚ ਲਓ, ਇੱਥੇ ਰੇੜੀਆਂ ਨਹੀਂ ਲੈਣੀਆਂ। ਉਹ ਇਹ ਵੀ ਉਹਨਾਂ ਨੂੰ ਦੱਸਿਆ ਗਿਆ, ਉਹ ਕਹਿੰਦੇ ਕਿ ਸਾਡੀ ਰੇੜੀਆਂ ਇੱਥੇ ਬਤੌਰ ਪਿਛਲੇ 20 ਸਾਲਾਂ ਤੋਂ ਲੱਗੀਆਂ, ਅਤੇ ਉਸਦੀ ਉਹਨਾਂ ਨੂੰ ਕਿਹਾ ਗਿਆ ਅਗਰ ਤੁਹਾਡੇ ਕੋਈ ਆਰਡਰ ਆਉਂਦੇ ਆ ਜਾਂ ਕੋਈ SDM ਸਾਹਿਬ ਜਾਂ DC ਸਾਹਿਬ ਨੂੰ ਆਰਡਰ ਮਿਲਦੇ ਆ ਕਿ ਇੱਥੇ ਨਹੀਂ ਲਾਉਣੀ ਆ, ਅਤੇ ਉਹ ਪੇਸ਼ ਕੀਤੇ ਜਾਣ। ਰੇੜੀ ਵਾਲਿਆਂ ਵੱਲੋਂ SDM ਦਫ਼ਤਰ ਦੇ ਬਾਹਰ ਧਰਨਾ ਲਗਾ ਦਿੱਤਾ ਗਿਆ ਜੀ? ਮੈਨੂੰ ਤੁਹਾਡੇ ਤੋਂ ਹੀ ਪਤਾ ਲੱਗ ਰਿਹਾ ਧਰਨਾ ਲਾ ਦਿੱਤਾ ਗਿਆ। ਮੈਨੂੰ ਤਾਂ ਉਹ ਕਹਿ ਕੇ ਕਹਿ ਕੇ ਅਸੀਂ ਉਹਨਾਂ ਦੇ SDM ਸਾਹਿਬ ਨਾਲ ਪਰਮਿਸ਼ਨ ਲੈਣ ਲਈ ਜਾਣ ਰਿਹਾ। ਮੈਂ ਜਾ ਕੇ ਵੇਖਣਾ ਕੀ ਗੱਲ ਹੋਈ ਆ। ਠੀਕ ਹੈ ਜੀ। ਦਿਸ ਇਜ਼ ਅ 7 ਲਾਈਨਸ ਕਰੋ ਐਂਡ ਯੂ ਵਾਚਿੰਗ ਲਾਈਟ ਆਫ ਨੇਸ਼ਨ। ਆਪ ਦੇਖ ਰਹੇ ਹੈ ਲੌਂਡ ਨਿਊਜ਼।